लेवल कर रही है। जान बोझ के अपनी वीडियो वायरल कर पर आजा प्रूफ दे नाल वेख लो ये वाकई जान बोझ के वीडियो वायरल कर भी सिर्फ पैसों ते फेम वास्ते टोटल बगैरतियां छड देनी गरीब लोगों को वेखना बंद कर उदो किसी ना किसी का टोटा लीक हो साला मैं तो हिसाब लाया कि अपनी किस्मत यार हूं फिर किसी का टोटा लीक होया होवे तो उन्हें सुखा तो नहीं ना जान देना समझ गया। हां तो फिर मेरे जदी तीन ठकी हो कैसे यार वो बड़े खच गए ने क्योंकि उसमें रोज ही किसी ना किसी की ठकवा दे। अच्छा मैं एक चीज नोट की थी अगर ज्यादातर ठुकदी टिकटोकर पता नहीं इन्हें अंदर कोई तत्ता कीड़ा पाया जाता या फिर इन्हें अंदर कक्का कीड़ा पाया जाता कक्का समझ दियो चिट्टे रंग जड़ा इन्हें सट्टा करा सट्टा भी भाई फुल हैवी तड़क तड़क वाली हग दिया। पर दूसरा यार वो जड़ा टोटे के लिंक मंगने वाले ने इन्हें तो मैं बड़ा तंग चेक करो सारे डीएम टोटे मंगने वाले मरो उन्हें तुम्हारे वास्ते पूरी फिल्म बनाई तुम टोटे नु रो रहे फिर एक सुरजन लाल का हिसाब लाओ ऐ तो मेरा बेली ये बंदा उन्हें की आ भाई साहब इधर हो जाए मटीरियल लीक ही हो मैं इस बारे में बिल्कुल नहीं सी बगैर रात के 3 बजे मैं फोन करके की कह रहे यार ये ना टोटे लीक हो गए ने वो लब के मैं सेंड मैं क्या वो गांडवा तू रात के 3 बजे मैं सुते नु जगा के कह की रहे इस बच्ची के टोटे लीक होए ने वो लब पैसे होर ते काम ही कोई नहीं मिलता हद नहीं होगी किसमें ठरक पा जी अगले दिन मैं उन्हें लब लूं के कल्ले ने तो फिर उधर रिएक्शन चेक करो बाबा जरा गौर कर एक पैंच बड़ा है एक छोटा है चेक कर सजी साइड वाला बड़ा है कभी साइड वाला छोटा है बाबा जी इस मुल्क ਵਿੱਚ ਹਵਸ ਦਾ ਕੋਈ ਲੈਵਲ ਭੈਣ ਦੀ ਸਿਰੀ ਇੱਡੇ ਕੁੱਡੂ ਗਏ ਅੰਦਾਜ਼ ਦੇ ਵਿੱਚ ਵੀਡੀਓ ਵੇਖਦੇ ਐਂ ਤਫਸੀਲ ਦੇ ਨਾਲ ਦੱਸਣ ਰਿਹਾ ਜਿਵੇਂ ਫੁੱਟਾ ਲੈ ਕੇ ਨਾਪੇ ਨੇ ਬਾਕੀ ਇਹ ਵੱਡਾ ਛੋਟਾ ਕੀ ਕਹਿ ਰਿਹਾ ਹੋ ਤੁਸੀਂ ਆਪ ਹੀ ਹਿਸਾਬ ਲਾ ਲਓ ਸਮਝ ਰਹੇ ਹੋ ਓ ਥੱਥੇ ਤੂੰ ਕਿੱਧਰ ਚੱਲਾ ਹੈ ਓ ਸਟਾਰ ਇੱਕ ਮਿੰਟ ਮੈਂ ਚੱਤਰ ਤੇ ਆਇਆ ਬਾਕੀ ਵੱਡੇ ਛੋਟੇ ਨੇ अच्छा भी सूत्रा के अनुसार पता लगे कि मनाहल मलक दी पाठ के हाथ च आ गई ओहो मेरा मतलब के खुल गई उन्हें नहीं यार मेरे कहने का मतलब है कि एदी खिलर गई तू ना मन भरावा बाकी जो सच हो सच दुनिया तेन पता ही है कि बड़ी भैन जाके भाई साहब इतने सोशल मीडिया से कलब कलब के साडे टट्टे खुश हो गए ना दलिया बगैरता ते चुड्डा नु समझा समझा बाद आजो कंजरो बाद आजो इस बगैरती तो सैड लेकिन भाई साहब नहीं साडी गल नु कोई अहलते नहीं लेंदा। अच्छा सीन हुण मैं तुहानू सारा खोल के ते खिलार के सुनाना क्योंकि तुहानू डिटेल प्रोवाइड करना जरूरी है। जी जी बहुत जरूरी है भाई साहब बहुत क्योंकि उस तो बाद तुसी भी अपनी मुठ्ठी गर्म करनी है बाकी काम में भी कोनी जे चंगा बगैर। अच्छा एक और चीज मैं इथे ऐड करना चाहवांगा क्या जेड़ी कंजरी है जेड़ी मनाहल मलक है भाई साहब संदल खटक नु भी पिछे छड़ गई है उस तो बाद फिर वो साइलेंट गर्ल दे बंदे दी दूजी जनानी उन्हें भी पिछे छड़ गई इस तो बाद थते और कितनी वीडियो वायरल ਉਹ ਉਸਤਾਦ ਇਥੇ ਵਾਇਰਲ ਤੇ ਹਰ ਇੱਕ ਭੈਣ ਪਿੱਟੀ ਦੀਆਂ ਹੋਈਆਂ ਫਿਰਦੀਆਂ ਨੇ ਮੈਂ ਤੈਨੂੰ ਤੇਰੀ ਤੇਰੀ ਦੱਸਾਂ ਚੱਲ ਹੁਣ ਪਿੰਗਾ ਨਾ ਪਾ ਇੱਕ ਅਦੀ ਦੱਸ ਉਹ ਯਾਰ ਉਸਤਾਦ ਉਹ ਸਭ ਤੋਂ ਵੱਡੀ ਜਾਤ ਹਰੀਮ ਸ਼ਾਹ ਉਹ ਬਾਬਾ ਜੀ ਹਰੀਮ ਸ਼ਾਹ ਮਤਲਬ ਕਿ ਇਸ ਟੈਕਨੋਲੋਜੀ ਦਾ ਸਭ ਤੋਂ ਮੇਨ ਥਾਂ ਮੈਂ ਕਹਿੰਦਾ ਸੀ ਕਿ ਆਪਣੇ ਪਾਕਿਸਤਾਨ ਦੇ ਵਿੱਚ ਉਹਦੇ ਤੋਂ ਵੱਡੀ ਚੁੱਟ ਕੋਈ ਨਹੀਂ ਪੈਦਾ ਲੇਕਿਨ ਨਹੀਂ ਭਾਈ ਸਾਹਿਬ ਅਸੀਂ ਗਲਤ ਫਿਰ ਮਨਾਹਲ ਮਲਕ ਨੇ ਸਾਬਤ ਕਰਵਾਇਆ ਕਿ ਮੇਰੇ ਤੋਂ ਵੱਡੀ ਭੈਣ ਪਿੱਟੀ ਤੁਹਾਨੂੰ ਇਸ ਦੁਨੀਆ ਤੋਂ ਕੋਈ ਨਹੀਂ ਅਰੇ ਮੁਹਤਰਮਾ ਭਾਈ ਸਾਹਿਬ ਟੋਟੇ ਵਾਲੀ ਸਰਕਾਰ ਹਰੀਮ ਸ਼ਾਹ ਨੂੰ ਵੀ ਪਿੱਛੇ ਛੱਡ ਗਈ ਹੈ ਜਿਸ ਟਾਈਮ ਪਾਕਿਸਤਾਨ ਦੇ ਵਿੱਚ ਭੈਣ ਜੱਕੀ ਵਾਲੀ ਲਿਸਟ ਦੇ ਵਿੱਚ ਸਭ ਤੋਂ ਟਾਪ ਤੇ ਆ ਫਿਰ ਉਸ ਤੋਂ ਸਾਲਾ ਮੈਨੂੰ ਸਮਝ ਇਹ ਨਹੀਂ ਆ ਰਹੀ ਕਿ ਉਹਨੂੰ ਮੀਆਂ ਖਲੀਫਾ ਵਾਲੇ ਸਾਰੇ ਸਟੈਪ ਕਿੰਨੇ ਨਹੀਂ ਮਤਲਬ ਕਿ ਠੋਕਾ ਠਕਾਈ ਤੇ ਚਲੋ ਆਮ ਚੀਜ਼ ਇਸ ਦੁਨੀਆ ਲੇਕਿਨ ਆ ਚੂਪਿਆਂ ਵਾਲਾ ਕੰਮ ਜ਼ਰਾ ਅਜੀਬ ਸੀਨ ਨਹੀਂ ਮਤਲਬ ਕਿ ਮਨਾਹਲ ਮਲਕ ਹੁਣ ਤੂੰ ਕਾਕੀ ਥੋੜੀ ਹੁਣ ਤੂੰ ਵੱਡੀ ਹੋ ਗਈ ਅਜੇ ਵੀ ਤੈਨੂੰ ਚੂਪੇ ਖਾਣ ਦਾ ਸ਼ੌਕ ਹੈ ਓਲੇ ਬਾਬਾ ਉਹ ਯਕੋ ਲੋਲੀਪੌਪ ਦੀ ਗੱਲ ਕਰ ਰਿਹਾ ਤੁਸੀਂ ਪਤਾ ਨਹੀਂ ਕੀ ਸਮਝ ਜਾਂਦੇ ਹੋ 3 ਰੁਪਈਆ ਵਾਲਾ ਚੂਪਾ ਨਹੀਂ ਹੁੰਦਾ ਉਹ ਵਾਲਾ ਚੂਪਾ ਚੂਪ ਦੀ ਫੜੀ ਗਈ ਹੋਰ ਉਰਲੀ ਪਰਲੀ ਕੋਈ ਗੱਲਬਾਤ ਨਹੀਂ ਗਲਤ ਨਹੀਂ ਸਮਝ ਇਹ ਬੜੀ ਸ਼ਰੀਫ ਬੱਚੀ ਹੈ ਬੜੇ ਸ਼ਰੀਫ ਘਰਾਣੇ ਤੋਂ ਤਲਕ ਇਹਦਾ ਅੱਜੀ ਲੰਡ ਮੇਰਾ ਐਵੇਂ ਕੋ ਬੰਦਾ ਗੱਲ ਨਾ ਕਰੇ ਹਾਂ ਪਰ ਜੇ ਗਿਫਟਿੰਗ ਕਰਨ ਵਾਲੇ ਕੁਆਇਨ ਹੈ ਜੇ ਕੋਲ ਤੇ ਫਿਰ ਭਾਵੇਂ ਠੋਕਾ ਵੀ ਲਾ ਰਿਹਾ ਉਸ ਬੰਦੇ ਵੀ ਇਹ ਸਕੀਮ ਲਾਈ ਅੱਛਾ ਨੰਬਰ 1 ਤੇ ਇਹਨੇ ਮਲਕਾਂ ਦਾ ਨਾਂ ਹੀ ਡੋਬਿਆ ਉਹ ਵੀ ਤੋਨਾ ਅੱਜ ਤੋਂ 4 ਸਾਲ ਪਿੱਛੇ ਟੁਰ ਜੋ ਉਦੋਂ ਵੀ ਇਹਦੀਆਂ ਇਹੋ ਜਿਹੀਆਂ ਪਿਕਚਰਾਂ ਵਾਇਰਲ ਹੋਈਆਂ ਉਦੋਂ ਵੀ ਇਸ ਮੁਹਤਰਮਾ ਨੇ ਕਿਹਾ ਸੀ ਕਿ ਸਾਰੀਆਂ ਫੇਕ ਪਿਕਚਰਾਂ ਨੇ ਐਡਿਟ ਹੋਈਆਂ ਐਤਕੀ ਤੇ ਭਾਈ ਸਾਹਿਬ ਭੈਣ ਦੀ ਛਿੱਕੀ ਪੂਰੀ ਪੋਰਨ ਹੱਬ ਖੋਲੀ ਐਤਕੀ ਵੀ ਮੈਡਮ ਸਾਹਿਬਾ ਦਾ ਕਹਿਣਾ ਕਿ ਜਿੰਨੀਆਂ ਵੀ ਵੀਡੀਓ ਨੇ ਸਾਰੀਆਂ ਫੇਕ ਏਆਈ ਜਨਰੇਟਡ ਐਡਿਟ ਕਰਕੇ ਬਣਾਈਆਂ ਗਈਆਂ ਨੇ ਨਹੀਂ ਇੱਕ ਮਿੰਟ ਮਨਾਹਲ ਮਲਕ ਸਾਹਿਬ ਤੁਹਾਨੂੰ ਕੋਈ ਨਹੀਂ ਜਾਣਦਾ ਇਸ ਟਾਈਮ ਪੂਰੇ ਪਾਕਿਸਤਾਨ ਦੇ ਵਿੱਚ ਤੁਸੀਂ ਖਿਲ ਰਹੇ ਫਿਰਦੇ ਨਹੀਂ ਉਹ ਦੂਜਾ ਖਿਲਰ ਨਾਲ ਤੇ ਚਲੋ ਲਹਿਦਾ ਗੱਲ ਹੈ ਲੇਕਿਨ ਉਂਝ ਵੀ ਤੁਸੀਂ ਪਾਕਿਸਤਾਨ ਦੇ ਵਿੱਚ ਖਿਲ ਰਹੇ ਪਏ ਹੋ ਮੈਂ ਨਾ ਛਾਏ ਪਏ ਹੋ ਹਰ ਗੱਲਾਂ ਮੰਡੀ ਦੀ ਨੁੱਕਰ ਤੇ ਕੋਠਿਆਂ ਤੇ ਤੁਹਾਡੇ ਹੀ ਚਰਚਾ ਨਾਲੇ ਤੂੰ ਕਿਹੜਾ ਕੋਈ ਮਾੜੀ ਮੋਟੀ ਹਸਤੀ ਹੈ फुद्दू को नहीं लिखा है उसके खिलाफ मैंने एफआईए में कंप्लेंट कर दी है और वो जल्द एफआईए के विरुद्ध में होगा। मेरी फैमिली और मैं बहुत ज्यादा डिप्रेशन का शिकार हैं और हमें पता नहीं कि हमारे क्या मिल रहे हैं। मैं यही चाहती हूँ
ਫੇਸਬੁੱਕ ਦੀ ਜਿਹੜੀ ਟਿਕਟੋਕ ਦੀ ਕੁੜੀ ਹੈ ਨਾ, ਇਹ ਪ੍ਰੋਫੈਸ਼ਨਲ ਗਸ਼ਤੀ ਹੁੰਦੀ ਹੈ।
ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਮਨਾਹਲ ਮਲਕ ਆਪਣੀ ਵੀਡੀਓ ਦੇ ਵਿੱਚ ਕਹਿ ਰਹੀ ਸੀ ਕਿ ਮੈਨੂੰ ਬਸ ਤੁਹਾਡੀ ਸਪੋਰਟ ਚਾਹੀਦੀ ਹੈ ਤੁਹਾਨੂੰ ਕਿ ਸਪੋਰਟ ਕਰੋ ਮਜ਼ੇ ਜਿੰਨੇ ਮਰਜ਼ੀ ਲਓ ਭਾਵੇਂ ਇਹਦੇ ਵਿੱਚੋਂ ਹੀ ਲਓ ਭਾਵੇਂ ਉਹਦੀਆਂ ਵੀਡੀਓ ਵੇਖ ਕੇ ਲਓ ਉਹਨੂੰ ਬਸ ਤੁਹਾਡੀ ਸਪੋਰਟ ਚਾਹੀਦੀ ਉਹਨੂੰ ਹੋਰ ਕੁਝ ਨਹੀਂ ਚਾਹੀਦਾ ਬਾਕੀ ਆਵਾਮ ਦਾ ਪਿਆਰ ਤੇ ਸਪੋਰਟ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਫਿਰ ਉਸ ਵੀਡੀਓ ਦੇ ਥੱਲੇ ਜਿਹੜੇ ਕਮੈਂਟ ਆਏ ਨੇ ਉਹ ਅਸੀਂ ਚੈੱਕ ਕਰਨੇ ਆ ਅਵੇਲੇਬਲ ਯਾਰਾਂ ਵਿਦ ਐਸਕੇ 777 ਉਹ ਚਮਕੀਲੇ ਟੱਟੇ ਦਾ ਟਿਕਟੋਕ ਦਾ ਅਕਾਊਂਟ ਅੱਛਾ ਤੇ ਇਸ ਇੱਕ ਕਮੈਂਟ ਦੇ ਥੱਲੇ 408 ਰਿਪਲਾਈ ਆਏ ਤੇ ਟੋਟਲ ਬੰਦੇ ਥੱਲੇ ਰਿਪਲਾਈ ਕੀ ਕਰ ਰਹੇ ਨੇ ਵੀਡੀਓ ਕਾਲ ਦੇ ਟੋਟਾ ਦੇ ਵੀਡੀਓ ਸੈਂਡ ਕਰ ਦੇ ਮਰਚ ਲਈ ਮੈਂ ਪਹਿਲਾਂ ਜਿਹੜੀ ਮਨਾਹਲ ਮਲ ਕੇ ਪਹਿਲਾਂ ਪ੍ਰੋਪਰ ਉਹਦੇ ਨਾਲ ਵੀਡੀਓ ਬਣਾ ਇਹ ਸਾਰੇ ਸੀਨ ਤੋਂ ਪਹਿਲਾਂ ਪੁਲਿਸ ਆਈ ਤੇ ਘਰ ਪਰ ਸੁਨਹਿਰਾ ਜੰਗਲ ਹੈ सब अपने शिकार की ताकत में बैठे ना बचेगा वही जिसके पास ताकत हो ਤਾਂ ਇੰਜੀ ਹੋਇਆ ਸੀਨ ਤਰਗੜਾ ਲਾ ਕੇ ਸਾਈਂ ਸਾਡੇ ਨਾਲੇ ਜਦੋਂ ਪੈਸੇ ਲਏ ਉਹਨਾਂ ਤੇ ਯਸ਼ੀ ਪੂਰੀ ਮਾਰੀ ਹੋਵੇ ਫਿਰ ਸਾਈਂ ਪੂਰਾ ਅੰਦਰ ਕਰ ਬਾਕੀ ਮੈਂ ਤੁਹਾਨੂੰ 36 ਵਾਰ ਦੱਸ ਚੁੱਕਿਆ ਕਿ ਆ ਜਿਹੜੇ ਲੋਕ ਨੇ ਕੰਜਰ ਇਹਨਾਂ ਨੂੰ ਕੋਈ ਇੱਜ਼ਤ ਬਿਸਤੀ ਦਾ ਨਹੀਂ ਆਇਆ ਇਹਨਾਂ ਨੂੰ ਬਸ ਰੁਪਈਏ ਚਾਹੀਦੇ ਪੈਸੇ ਵਾਸਤੇ ਇਹਨਾਂ ਨੂੰ ਭਾਵੇਂ ਫਿਰ ਲੱਤਾਂ ਵਿੱਚ ਚਕਵਾਉਣੀਆਂ ਪੈਣੇ ਚਕਵਾਉਂਦੇ ਬਾਕੀ ਇਹਦੀ ਅਸੀਂ ਯਕੀ ਦੱਸਦੇ ਤੁਸੀਂ ਜ਼ਿਆਦਾ ਬੰਦਿਆਂ ਨੂੰ ਪਤਾ ਕਿਵੇਂ ਪਤਾ ਲੱਗਾ ਇਹਦੀ ਆਪਣੀ ਵੀਡੀਓ ਪੋਸਟ ਕਰਨ ਤੋਂ ਬਾਅਦ ਤੇ ਭੈਣ ਚੋ ਇਹ ਜਾਣ ਕੇ ਸੋਸ਼ਲ ਮੀਡੀਆ ਤੇ ਖਜਲ ਵੀਡੀਓ ਛੜੀਓ ਵਾਇਰਲ ਹੋ ਜਾਂਦੀ ਫਿਰ ਸੋਸ਼ਲ ਮੀਡੀਆ ਤੇ ਪਲੇਟਫਾਰਮਾਂ ਤੇ ਆ ਜਾਂਦੀ ਆਪਣਾ ਰੱਡੀ ਰੋਣਾ ਪਾਣ ਐਕਸਪਲੇਨ ਕਰਨ ਕਿ ਭਾਈ ਸਾਹਿਬ ਇੰਜ ਹੋ ਗਿਆ ਤੇ ਉਹ ਸਾਡੀ ਪਾਰਟ ਕੇ ਹੱਥੇ ਚ ਜੇ ਪਹਿਲਾਂ 1 ਲੱਖ ਬੰਦੇ ਨੂੰ ਪਤਾ ਹੁੰਦਾ ਇਹਨਾਂ ਦੀ ਵੀਡੀਓ ਪੋਸਟ ਕਰਨ ਤੋਂ ਬਾਅਦ ਭੈਣ ਚੋ 60-70 ਲੱਖ ਬੰਦਿਆਂ ਨੂੰ ਪਤਾ ਹੁਣ ਇਹਦੀ ਉਹ ਵੀਡੀਓ 7-8 ਮਿਲੀਅਨ ਤੇ ਪਤਾ ਨਹੀਂ ਸਾਲਾ ਇਹਨਾਂ ਟਿਕਟੋਕਰਾਂ ਨੂੰ ਅਕਲ ਕਿਦੋਂ ਜਾਂ ਫਿਰ ਪਤਾ ਨਹੀਂ ਇਹ ਜਿੰਨੀ ਵੀ ਬਕਚੋਦੀ ਲਾਉਂਦੇ ਨੇ ਜਾਨ ਬੁੱਝ ਕੇ ਲਾਉਂਦੇ ਤਾਂ ਕਿ ਟ੍ਰੈਂਡਿੰਗ ਤੇ ਆ ਸਕੀਏ ਤੇ ਹੋਰ ਫਾਲੋਅਰ ਲੋਕਾਂ ਦੀ ਸਪੋਰਟ ਸਪੋਰਟ ਬਹੁਤ ਜ਼ਰੂਰੀ ਹੈ ਮਨਾਹਲ ਨੂੰ ਭਾਈ ਸਾਹਿਬ ਸਿਰਫ ਤੁਹਾਡੀ ਸਪੋਰਟ ਚਾਹੀਦੀ ਹੋਰ ਕੁਝ ਨਹੀਂ ਚਾਹੀਦਾ ਸਪੋਰਟ ਕਰੋ ਜਾ ਕੇ ਮੈਂ ਕਹਿੰਦਾ ਠੱਪਾ ਮਾਰੋ ਜਿੰਨਾ ਹੋ ਸਕਦਾ ਉਹਨਾਂ ਸਪੋਰਟ ਕਰੋ ਉਹਨੇ ਪੂਰਾ ਰੰਡੀ ਕੋਟਾ ਖੋਲ ਟੈਨਸ਼ਨ ਨਹੀਂ ਲੈਣੀ ਸਾਲ ਤੋਂ ਬਾਅਦ ਤੁਹਾਨੂੰ ਫੇਰ ਇਹੋ ਜੀ ਅਪਡੇਟ ਦਿੱਤੀ ਜਾਏ ਸਪੋਰਟ ਕਰਕੇ ਰੱਖੋ ਤੇ ਫਾਲੋ ਲਾਜ਼ਮੀ ਕਰੋ ਬਾਕੀ ਹਰਸ ਤੂੰ ਚੰਗਾ ਰਹਿ ਗਿਆ ਸਾਡੇ ਹੋ ਗਏ ਇਹਨੂੰ ਯਾਕ ਨੂੰ ਪਤਾ ਨਹੀਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਇਹਦੀਆਂ ਹਰਕਤਾਂ ਹੀ ਬਾਕੀ ਫਿਰ ਅੱਜ ਲਈ ਬਸ ਯਾਰ ਅਗਰ ਵੀਡੀਓ ਚਾਸੀ ਵੀਡੀਓ ਨੂੰ ਲਾਈਕ ਮਾਰੋ ਅਗਰ ਚਾਸ ਨਹੀਂ ਵੀ ਆਈ ਫਿਰ ਵੀ ਮਾਰੋ ਬੜੋ ਮੈਂ ਕਲਪ ਕਲਪ ਕੇ ਥੱਕ ਗਿਆ ਬੜੋ ਇੰਨੀ ਦੇਰ ਦਾ ਚਿਲਕਣ ਫਿਰ ਜਿਹਨੇ ਅਜੇ ਤੱਕ ਨਹੀਂ ਕੀਤਾ ਉਹ ਸਬਸਕ੍ਰਾਈਬ ਵੀ ਕਰੋ ਕਮੈਂਟ ਕਰਕੇ ਦੱਸੋ ਕਿਹਨੇ ਕਿਹਨੇ ਵੀਡੀਓ ਵੇਖੀ ਤੇ ਕਿਹਨੇ ਕਿਹਨੇ ਨਹੀਂ ਬਾਕੀ ਹਾਂ ਇਹ ਥੱਥਾ ਪਤਾ ਨਹੀਂ ਕਿੱਧਰ ਗਿਆ ਇਹਨੂੰ ਮੈਂ ਵੇਖ ਲਵਾਂ ਥੱਥੇ ਵੜ ਜੇ ਕਿਧਰ ਨਾਲ ਲੱਗਾ ਹੈ